ਐਪਲ ਵਾਸਤੇ ਇਹ ਕੋਈ ਨਾਰਮਲ ਅਪਗ੍ਰੇਡ ਗੇਮ ਨਹੀਂ ਹੈਗੀ, ਉਹਨਾਂ ਵਾਸਤੇ ਰੈਵਨਿਊ ਗੇਮ ਆ। ਉਹਨਾਂ ਨੇ ਤੁਹਾਨੂੰ ਇਸ ਤਰੀਕੇ ਨਾਲ ਫੀਲ ਕਰਾਉਣਾ ਕਿ ਬਸ ਤੁਸੀਂ ਫੀਚਰ ਦੇਖੋ ਤੁਹਾਨੂੰ ਹੋਊਗਾ ਯਾਰ ਓ ਸ਼ਿਟ। ਐਪਲ ਨੇ ਆਈਫੋਨ 17 ਦੀ ਲਾਈਨਅਪ ਕਰਤੀ ਲਾਂਚ ਤੇ ਮੈਨੂੰ ਲੱਗਦਾ ਕਾਫੀ ਜ਼ਿਆਦਾ ਵੀਅਰਡ ਹੈ ਇਸ ਸਾਲ। ਹੁਣ ਸਾਰੇ ਕਨਫਿਊਜ਼ ਆ ਕਿ ਕਿਹੜਾ ਆਈਫੋਨ ਲੈਣਾ ਚਾਹੀਦਾ, 17 ਨਾਰਮਲੀ ਜਾਂ ਫਿਰ 에ਅਰ ਜਾਂ 17 ਪ੍ਰੋ ਜਾਂ ਫਿਰ ਕੰਪਲੀਟਲੀ ਇਸ ਸਾਲ ਸਕਿਪ ਕਰ ਦੇਣਾ ਚਾਹੀਦਾ। ਮੈਨੂੰ ਜਿੱਥੋਂ ਤੱਕ ਲੱਗਦਾ ਉਹ ਵਾਈਜ਼ ਆਪਸ਼ਨ ਆ, ਬਟ ਸਟਿਲ ਅਸਲ ਦੇ ਵਿੱਚ ਕਿਹੜਾ ਬਾਏ ਕਰਨਾ ਚਾਹੀਦਾ, ਗਲਤ ਫੋਨ ਡੈਫੀਨਿਟਲੀ ਬਾਏ ਕਰਨ ਦੇ ਚਾਂਸਸ ਹੈਗੇ ਆ। ਲਾਂਚ ਦੇ ਟਾਈਮ ਤੋਂ ਹੁਣ ਤੱਕ ਬਸ ਮੈਂ ਇਹੀ ਚੀਜ਼ ਬ੍ਰੇਕ ਡਾਊਨ ਕਰਦਾ ਪਿਆ ਕਿ ਉਹਨਾਂ ਨੇ ਇਸ ਸਾਲ ਇਹ ਚੀਜ਼ ਕਿਉਂ ਕੀਤੀ। ਮੈਨੂੰ ਲੱਗਦਾ ਮੇਰੇ ਆਨਸਰ ਨੇ ਤੁਹਾਨੂੰ ਸਰਪ੍ਰਾਈਜ਼ ਕਰ ਦੇਣਾ, ਇੱਥੋਂ ਤੱਕ ਕਿ ਮੇਰੇ ਆਪਦੇ ਆਨਸਰ ਨੇ ਮੈਨੂੰ ਖੁਦ ਨੂੰ ਸਰਪ੍ਰਾਈਜ਼ ਕਰਤਾ ਸੀ। I was like, what the? Tension not, ਕੋਈ ਗਾਂਜਾ ਨਹੀਂ ਫੂਕਿਆ। ਹੁਣ iPhone 17 ਦੇ 3-4 ਮਾਡਲ ਆ ਗਏ ਆ ਆਪਣੇ ਕੋਲੇ। iPhone 17 ਬੇਸ ਮਾਡਲ, ਫਿਰ 에ਅਰ ਆ ਗਿਆ। 에ਅਰ ਨੂੰ ਆਪਾਂ 17 ਦਾ ਨਹੀਂ ਕਹਿ ਸਕਦੇ, ਬਟ ਸਟਿਲ 에ਅਰ ਆ ਗਿਆ ਨਾਲ ਪ੍ਰੋ ਤੇ ਪ੍ਰੋ ਮੈਕਸ। ਹੁਣ ਸਭ ਤੋਂ ਜ਼ਿਆਦਾ ਇੰਪੋਰਟੈਂਟ ਗੱਲ ਹੈਗੀ ਹੈ ਕਿ ਪ੍ਰੋ ਫੀਚਰ ਸੀਗਾ ਜਿਹੜਾ ਪ੍ਰੋ ਡਿਸਪਲੇ ਦਾ, ਇਹਨਾਂ ਦਾ ਪ੍ਰੋ ਮੋਸ਼ਨ 120 ਹਰਟਜ਼ ਵਾਲੀ ਡਿਸਪਲੇ ਸਭ ਤੋਂ ਵੱਡੀ ਉਹ ਚੀਜ਼ ਆ। ਹੁਣ 18 ਮੈਗਾਪਿਕਸਲ ਸੈਂਟਰ ਸਟੇਜ ਫਰੰਟ ਕੈਮਰਾ ਆ ਗਿਆ। ਇਹ ਕਾਫੀ ਚੀਜ਼ ਵਧੀਆ ਹੈਗੀ ਆ, ਬਟ ਇਜ਼ ਇਟ ਵਰਥ ਦਾ ਅਪਗ੍ਰੇਡ? ਫਾਈਨਲੀ ਇਹਨਾਂ ਨੇ 48 ਮੈਗਾਪਿਕਸਲ ਦੇ ਕੈਮਰੇ ਲੈ ਆਂਦੇ ਆ iPhone 17 ਦੇ ਵਿੱਚ। ਪ੍ਰੀਟੀ ਗੁੱਡ, ਬਟ ਇੰਨਾ ਜ਼ਿਆਦਾ ਡਿਫਰੈਂਸ ਲੱਗੂਗਾ? I don't think so। ਬੈਟਰੀ ਲਾਈਫ ਦਾ ਇਹਨਾਂ ਨੇ ਕਾਫੀ ਜ਼ਿਆਦਾ ਕਿਹਾ ਸੀਗਾ ਕਿ ਭਈ ਐਤਕੀ ਬੈਟਰੀ ਲਾਈਫ ਕਾਫੀ ਜ਼ਿਆਦਾ ਇਹਨਾਂ ਨੇ ਇਨਕਰੀਜ਼ ਕੀਤੀ ਆ। ਹੁਣ ਇਹਨਾਂ ਨੇ ਇਹ ਵੀ ਗੱਲ ਕਹਿਤੀ ਕਿ ਜੇ 40 ਵਾਟ ਦਾ ਪਾਵਰ ਅਡੈਪਟਰ ਯੂਜ਼ ਕਰਦੇ ਪਏ ਆ ਜਿਹੜਾ ਬਾਕਸ ਦੇ ਵਿੱਚ ਨਹੀਂ ਇਨਕਲੂਡਡ ਹੈਗਾ, ਉਹਦੇ ਨਾਲ ਤੁਸੀਂ 20 ਮਿੰਟ ਦੇ ਵਿੱਚ 50% ਚਾਰਜ ਕਰ ਸਕਦੇ ਆ। ਦੈਟਸ ਪ੍ਰੀਟੀ ਇੰਪ੍ਰੈਸਿਵ। ਐਂਡਰੋਇਡ ਦੇ ਹਿਸਾਬ ਨਾਲ ਦੇਖਿਆ ਜਾਵੇ ਕਾਫੀ ਜ਼ਿਆਦਾ ਲੇਟ ਆਪਾਂ। ਫਿਰ ਇਹਨਾਂ ਦਾ ਅਗਲਾ ਮਾਡਲ ਆ ਗਿਆ ਆਪਣੇ ਕੋਲੇ iPhone Air, thinnest iPhone ever, sure, whatever। ਕੋਈ ਇੰਨਾ ਜ਼ਿਆਦਾ ਕਿਸੇ ਨੂੰ ਲੋਡ ਹੈ ਨਹੀਂ ਸੀਗੀ 3 ਆਈਫੋਨ ਦੀ। ਹੁਣ ਇਹਨਾਂ ਨੇ ਸੁਪਰ ਥਿਨ ਆਈਫੋਨ ਬਣਾ ਤਾਂ ਦਿੱਤਾ, ਪਰ ਇਹ ਮੈਨੂੰ ਜਿੱਥੋਂ ਤੱਕ ਲੱਗਦਾ ਹੋਊਗਾ ਕੰਪਲੀਟਲੀ ਫੇਲ, ਬਿਕੋਜ਼ ਬੈਟਰੀ ਨਹੀਂ ਲਾਸਟ ਕਰੂਗੀ ਤੇ ਓਵਰਹੀਟਿੰਗ ਪ੍ਰੋਬਲਮਸ 100% ਆਉਣਗੀਆਂ ਤੇ ਫਿਰ ਬੈਂਡਿੰਗ ਦੇ ਜਿਹੜੇ ਚਾਂਸਸ ਆ ਉਹ ਵੀ ਮੈਨੂੰ ਲੱਗਦਾ ਕਾਫੀ ਜ਼ਿਆਦਾ ਆ। ਕ੍ਰੈਚ ਰੈਜ਼ਿਸਟੈਂਟ ਜਿੰਨਾ ਜ਼ਿਆਦਾ ਵੱਧਦਾ ਉਹਨਾਂ ਜ਼ਿਆਦਾ ਕ੍ਰੈਕ ਰੈਜ਼ਿਸਟੈਂਟ ਘਟਦਾ, ਇਹ ਗੱਲ ਸਮਝੋ। ਹੁਣ ਇਹਦੇ ਵਿੱਚ ਇਹਨਾਂ ਨੇ ਪ੍ਰੋ ਚਿਪ ਪਾਤ ਦਿੱਤੀ, ਕਹਿਤਾ ਕਿ ਲੇਟੈਸਟ ਚਿਪ ਆ, ਪ੍ਰੋ ਚਿਪ ਆ, ਉਹਦੇ ਨਾਲ ਆਪਾਂ ਨੂੰ ਮੈਕਸਿਮਮ ਪਰਫਾਰਮੈਂਸ ਵਗੈਰਾ ਮਿਲੂਗੀ। ਮੈਕਸਿਮਮ ਪਰਫਾਰਮੈਂਸ ਕਾਹਦੇ ਵਾਸਤੇ ਚਾਹੀਦੀ ਆ? ਮੈਸੇਜ ਕਰਨ ਨੂੰ। ਪਰ ਤੁਹਾਡੇ ਕੋਲੇ ਤਾਂ ਫਰੈਂਡਸ ਹੀ ਹੈ ਨਹੀਂ, ਕਿਹਨੂੰ ਮੈਸੇਜ ਕਰੋਗੇ? ਐਪਲ ਇੰਟੈਲੀਜੈਂਸ ਦੀ ਤਾਂ ਗੱਲ ਆਪਾਂ ਰਹਿਣ ਹੀ ਦਈਏ, ਕਿਉਂਕਿ ਐਪਲ ਇੰਟੈਲੀਜੈਂਸ ਅਸਲ ਦੇ ਵਿੱਚ ਇਹਨਾਂ ਦਾ ਆਪਦੀ ਸਾਈਕੋਲੋਜੀ ਫੇਲ ਕਰ ਗਈ। ਵਾਓ। ਹੁਣ ਜੇ ਤੁਹਾਨੂੰ ਐਪਲ ਦੀ ਸਾਈਕੋਲੋਜੀ ਦੇ ਬਾਰੇ ਨਹੀਂ ਪਤਾ ਕਿ ਉਹ ਕਿਵੇਂ ਆਪਦੇ ਨਵੇਂ ਫੋਨ ਲਾਂਚ ਕਰਦੇ ਆ, ਕਿਸ ਹਿਸਾਬ ਨਾਲ ਡਿਜ਼ਾਈਨ ਵਗੈਰਾ ਕਰਦੇ ਆ, 3 ਸਾਲ ਦਾ ਪੀਰੀਅਡ ਕਿਉਂ ਕਿਹਾ ਜਾਂਦਾ, ਸਟੇ ਟਿਊਨਡ, ਉਹਦੇ ਬਾਰੇ ਵੀ ਗੱਲ ਕਰਦੇ ਆ। ਪਰ ਉਸ ਤੋਂ ਪਹਿਲਾਂ ਫਿਰ ਆਪਣੇ ਕੋਲੇ ਹੁਣ iPhone Pro ਵੀ ਤਾਂ ਆ ਜਾਂਦਾ। iPhone 17 Pro ਦੀ ਗੱਲ ਕਰ ਲਈਏ, ਸ਼ੋਰ ਇਹਦੇ ਵਿੱਚ ਇਹਨਾਂ ਨੇ ਨਵਾਂ ਬੰਪ ਜਿਹਾ ਲਿਆਂਦਾ। ਓਕੇ, ਪਿਕਸਲ ਆਪਦੇ ਰੀਅਲ ਅਕਾਊਂਟ ਤੋਂ ਆਓ। ਕਲਰਸ ਇਸ ਹਿਸਾਬ ਨਾਲ ਇਹਨਾਂ ਨੇ ਲਿਆਂਦੇ ਜਿਵੇਂ ਟੌਮ ਜੈਰੀ ਦੇ ਨਾਲ ਕੁੱਤਾ। ਵੇਪਰ ਚੇਂਬਰ ਰੀਅਲੀ ਕੂਲ, ਮੈਨੂੰ ਲੱਗਦਾ ਕਿ ਹਾਂ ਇਹ ਚੀਜ਼ ਕਾਫੀ ਕੈਂਟ ਹੋਊਗੀ। ਇਹਦੇ ਨਾਲ ਬੈਟਰੀ ਲਾਈਫ ਵਗੈਰਾ ਦੇ ਵਿੱਚ ਵੀ ਡਿਫਰੈਂਸ ਆਊਗਾ। ਡਿਫਰੈਂਸ ਇਸ ਕਰਕੇ ਆਊਗਾ ਜੇ ਬੈਟਰੀ ਹੀਟ ਵਗੈਰਾ ਕਰਦੀ ਪਈ ਆ ਤੇ ਫਿਰ ਡੈਫੀਨਿਟਲੀ ਉਹਦੀ ਪਰਫਾਰਮੈਂਸ ਘਟੂਗੀ। ਉਸ ਚੀਜ਼ ਨੂੰ ਟੈਕਲ ਕਰਨ ਵਾਸਤੇ ਫਿਰ ਇਹਨਾਂ ਨੇ ਆਪਦਾ ਵੇਪਰ ਚੇਂਬਰ ਲੈ ਆਂਦਾ। ਐਕਚੁਅਲ ਦੇ ਵਿੱਚ ਪ੍ਰੋ ਮਾਡਲ ਮੈਨੂੰ ਜਿੱਥੋਂ ਤੱਕ ਲੱਗਦਾ ਸਿਰਫ ਔਰ ਸਿਰਫ ਕ੍ਰੀਏਟਰਸ ਤੇ ਪ੍ਰੋਫੈਸ਼ਨਲਸ ਵਾਸਤੇ ਆ, ਆਮ ਬੰਦੇ ਵਾਸਤੇ ਬਿਲਕੁਲ ਨਹੀਂ। 17 ਆਮ ਬੰਦੇ ਵਾਸਤੇ ਪਰਫੈਕਟਲੀ ਫਾਈਨ ਆ, ਕਿਉਂਕਿ ਕਾਫੀ ਜ਼ਿਆਦਾ ਅਪਗ੍ਰੇਡਸ ਉਹਨਾਂ ਨੇ ਉਹਦੇ ਵਿੱਚ ਕਰਤੇ ਆ। ਹੁਣ ਫਿਰ ਗੱਲ ਆ ਜਾਂਦੀ ਹੈ ਕਿ ਅਸਲ ਦੇ ਵਿੱਚ ਤੁਹਾਨੂੰ ਅਪਗ੍ਰੇਡ ਕਰਨਾ ਚਾਹੀਦਾ ਕਿ ਨਹੀਂ। ਹੁਣ ਮੇਰੇ ਅਕੋਰਡਿੰਗਲੀ iPhone 17 95% ਲੋਕਾਂ ਵਾਸਤੇ ਪਰਫੈਕਟ ਫੋਨ ਹੋਊਗਾ, ਜਿਹੜੇ iPhone ਯੂਜ਼ਰਸ ਆਫ ਕੋਰਸ। ਡਿਸਪਲੇ ਸਾਈਜ਼ ਆਲਮੋਸਟ ਸੇਮ ਆ, ਇੱਥੇ 0.2 ਇੰਚਸ ਦਾ ਕੋਈ ਇੰਨਾ ਖਾਸ ਡਿਫਰੈਂਸ ਪੈਣਾ ਨਹੀਂ। ਮੇਬੀ ਯੂ ਬਿਲੀਵ ਸਾਈਜ਼ ਮੈਟਰਸ। ਹੁਣ ਆਪਾਂ ਨੂੰ ਡਿਸਪਲੇ ਤਿੰਨਾਂ ਦੇ ਵਿੱਚ ਸੇਮ ਮਿਲਦੀ ਪਈ ਆ। ਪ੍ਰੋ ਮੋਸ਼ਨ ਟੈਕਨੋਲੋਜੀ ਆ ਗਈ, ਸਾਰਾ ਕੁਝ ਆਲਮੋਸਟ ਸੇਮ ਆ, ਸਿਰਫ ਫਰਕ ਹੈਗਾ ਟਾਈਟੇਨੀਅਮ ਫਰੇਮ ਦਾ ਤੇ ਐਲੂਮੀਨੀਅਮ ਫਰੇਮ ਦਾ। A19 ਚਿਪ, ਮੋਰ ਦੈਨ ਇਨਫ। ਬੈਟਰੀ 30 ਆਵਰਸ ਦੀ ਪਲੇਬੈਕ, 3 ਆਵਰਸ ਦਾ ਡਿਫਰੈਂਸ ਪ੍ਰੋ ਦੇ ਵਿੱਚ ਜਾਂਦਾ ਪਿਆ, ਇੰਨਾ ਕੁਝ ਖਾਸ ਨਹੀਂ। ਕੈਮਰੇ ਵੀ ਸੇਮ ਆ, ਸਿਰਫ ਇੱਕ ਚੀਜ਼ ਦਾ ਫਰਕ ਹੈ ਕਿ ਪਿੱਛੇ ਇੱਕ ਕੈਮਰਾ ਘੱਟ ਆ, ਦੈਟਸ ਇਟ। ਡਿਫਰੈਂਸ ਜਿਹੜਾ ਜ਼ਿਆਦਾ ਪਊਗਾ ਨਾ ਆਪਟੀਕਲ ਜ਼ੂਮ ਦਾ ਹੋਊਗਾ, ਕਿ ਤੁਹਾਨੂੰ 8x ਨਹੀਂ ਮਿਲਦਾ ਪਿਆ। 0.51 ਤੇ 2x ਆਪਾਂ ਨੂੰ ਹੁਣ ਨਾਰਮਲ 17 ਦੇ ਵਿੱਚ ਮਿਲਦਾ ਪਿਆ। ਆਈ ਥਿੰਕ ਇਟਸ ਪ੍ਰੀਟੀ ਗੁੱਡ। 8x, ਡੂ ਯੂ ਰੀਲੀ ਨੀਡ ਇਟ? ਜੇ ਤੁਹਾਡੇ ਕੋਲ ਪੈਸੇ ਹੈਗੇ, ਵਾਈ ਨਾਟ? ਬਾਕੀ ਕੈਮਰੇ ਨੂੰ ਛੱਡ ਕੇ ਲਿਟਲ ਬਿਟ ਆਫ ਐਕਸਟਰਾ ਬੈਟਰੀ ਲਾਈਫ ਤੇ ਥੋੜਾ ਜਿਹਾ ਪ੍ਰੋਸੈਸਰ ਫਾਸਟਰ ਪ੍ਰੋ ਦੇ ਵਿੱਚ, ਦੈਟਸ ਇਟ। ਡਿਜ਼ਾਈਨ ਚੇਂਜ ਆਫ ਕੋਰਸ। ਫਿਰ ਗੱਲ ਆ ਜਾਂਦੀ ਹੈ ਕਿ ਨਿੱਕੀਆਂ ਚੀਜ਼ਾਂ ਇਹ ਪ੍ਰਾਈਸ ਨੂੰ ਜਸਟੀਫਾਈ ਕਰਦੀਆਂ ਕਿ ਨਹੀਂ, ਬਿਕਾਜ਼ ਪ੍ਰਾਈਸ ਸਪੀਕਸ ਫॉर ਇਟਸੈਲਫ। ਆਲਮੋਸਟ 450 ਦਾ ਡਿਫਰੈਂਸ ਹੈ। ਸੋ ਡੂ ਯੂ ਰੀਲੀ ਥਿੰਕ? ਆਈ ਥਿੰਕ 17 ਇਜ਼ ਪ੍ਰੀਟੀ ਗੁੱਡ। ਹੁਣ ਫਿਰ ਗੱਲ ਆ ਜਾਂਦੀ ਹੈ ਕਿ ਅਸਲ ਦੇ ਵਿੱਚ ਕਿਹੜਾ ਮਾਡਲ ਕਿਹਦੇ ਵਾਸਤੇ ਆ। 17 ਮੈਜੋਰਿਟੀ, ਜਿਵੇਂ ਮੈਂ ਕਿਹਾ 95% ਲੋਕਾਂ ਵਾਸਤੇ ਆ, ਉਹ ਯੂਜ਼ ਕਰ ਸਕਦੇ ਆ, ਬਹੁਤ ਵਧੀਆ ਖੁਸ਼ ਰਹਿਣਗੇ, ਸਾਰਾ ਕੁਝ ਵਧੀਆ ਓਕੇ ਆ। ਹੁਣ 에ਅਰ ਦੀ ਗੱਲ ਕਰ ਲਈਏ, ਕਲਰਸ ਦੇ ਕਰਕੇ ਥੋੜਾ ਬਹੁਤਾ ਡਿਫਰੈਂਸ ਮੇ ਵੀ ਹੋ ਸਕਦਾ, ਬਟ ਇੰਨਾ ਖਾਸ ਡਿਫਰੈਂਸ ਹੈ ਨਹੀਂ।
ਫਿਰ ਉਹਦੇ ਵਿੱਚ ਇਹੀ ਆ ਕਿ ਜੇ ਤੁਹਾਨੂੰ ਬਾਹਲਾ ਜ਼ਿਆਦਾ ਸਲਿਮ ਫੋਨ ਪਸੰਦ ਆ, ਹੱਥ ਦੇ ਵਿੱਚ ਫੋਨ ਜਦੋਂ ਹੋਊਗਾ ਡੈਫੀਨਿਟਲੀ ਡਿਫਰੈਂਸ ਫੀਲ ਹੋਊਗਾ ਬਾਕੀ ਫੋਨਾਂ ਨਾਲੋਂ 100%। ਜੇ ਉਹ ਵਾਲਾ ਫੀਲ ਤੁਹਾਨੂੰ ਜ਼ਿਆਦਾ ਪਸੰਦ ਆ, ਬਾਕੀ ਰਿਸਕ ਉਹਦੇ ਵਿੱਚ ਹੈਗੇ ਆ ਕਿ ਤੁਸੀਂ ਆਪਦੀ ਪਾਕਟ ਦੇ ਵਿੱਚ ਪਾ ਕੇ ਇਹਨੂੰ ਬੈਂਡ ਕਰ ਸਕਦੇ ਆ, ਉਹ ਆਪਣੀ ਟੈਸਟਿੰਗ ਤੇ ਪਤਾ ਲੱਗੂਗਾ। ਪ੍ਰੋ ਦੀ ਗੱਲ ਕਰ ਲਈਏ, ਪ੍ਰੋ ਅਸਲ ਦੇ ਵਿੱਚ ਹੈਗਾ ਕੰਟੈਂਟ ਕ੍ਰੀਏਟਰਸ ਵਾਸਤੇ, ਪ੍ਰੋਫੈਸ਼ਨਲ ਯੂਜ਼ਰ ਵਾਸਤੇ, ਜਿਨ੍ਹਾਂ ਨੇ ਫੋਟੋਗ੍ਰਾਫੀ, ਸਿਨੇਮੈਟੋਗ੍ਰਾਫੀ ਵਗੈਰਾ ਕੁਛ ਨਾ ਕੁਛ ਕਰਨੀ ਆ, ਉਹਨਾਂ ਵਾਸਤੇ, ਕਿਉਂਕਿ ਉਹਦੇ ਵਿੱਚ ਪੋਟੈਂਸ਼ੀਅਲ ਹੱਦੋਂ ਵੱਧ ਆ। ਮੈਨੂੰ ਪਤਾ ProRes ਵਗੈਰਾ ਤੁਸੀਂ ਉਹ ਤੇ ਬਿਲਕੁਲ ਵੀ ਰਿਕਾਰਡ ਨਹੀਂ ਕਰੋਗੇ ਕਿਉਂਕਿ ਉਹਦੀ ਆਟੋਮੈਟਿਕਲੀ ਕੁਆਲਿਟੀ ਬਹੁਤ ਜ਼ਿਆਦਾ ਹੋ ਜਾਂਦੀ ਆ, ਤੇ ਨਾਲ ਫਿਰ ਤੁਸੀਂ ਐਡਿਟ ਵਗੈਰਾ ਤਾਂ ਉਸ ਚੀਜ਼ ਨੂੰ ਕਰ ਨਹੀਂ ਰਹੇ, ਲੌਗ ਫੁਟੇਜ ਤੁਸੀਂ ਰਿਕਾਰਡ ਕਰ ਨਹੀਂ ਰਹੇ, ਇੰਨਾ ਸਾਈਜ਼ ਉਹਦੇ ਵਿੱਚ ਤੁਸੀਂ ਕਿੱਥੇ ਸਾਂਭਣਾ, ਇਹ ਵੀ ਗੱਲ ਆ ਜਾਂਦੀ ਹੈ। ਫਿਰ ਉਸ ਤੋਂ ਬਾਅਦ iCloud ਤੁਸੀਂ ਬਾਏ ਨਹੀਂ ਕਰਦੇ, iCloud Plus। ਸੋ I don't think so Pro ਦੇ ਕੈਮਰਾ ਫੀਚਰਸ ਐਕਚੁਅਲੀ ਤੁਹਾਨੂੰ ਮੈਟਰ ਕਰਨਗੇ ਜੇਕਰ ਤੁਸੀਂ ਨਾਰਮਲ ਯੂਸੇਜ ਵਾਸਤੇ ਲੈਣੀ ਹੈ। ਬਾਕੀ ਡੂ ਵਟਐਵਰ ਯੂ ਵਾਂਟ ਟੂ ਡੂ। ਹੁਣ ਬਈ ਮੈਨੂੰ ਕਿਸੇ ਦਾ ਕੁਐਸਚਨ ਆ ਰਿਹਾ ਸੀਗਾ ਕਿ iPhone 13 Pro Max ਹੈਗਾ ਉਹਦੇ ਕੋਲੇ, ਤੇ ਉਹ 17 ਦੇ ਵਿੱਚ ਅਪਗ੍ਰੇਡ ਕਰੇ ਕਿ ਨਾ ਕਰੇ। ਲੈਟਸ ਟਾਕ ਅਬਾਊਟ ਇਟ। ਆਪਾਂ ਤਿੰਨਾਂ ਦੇ ਨਾਲ ਕੰਪੇਅਰ ਕਰਦੇ ਹਾਂ, 13 Pro, 17 ਤੇ 17 Pro। ਲੈਟਸ ਸੀ। ਕੰਪੈਰੀਜ਼ਨ ਕਰਨ ਤੋਂ ਪਹਿਲਾਂ ਹੀ ਦੱਸ ਦਿੰਨਾ, ਇਟ ਵਿਲ ਬੀ ਡੈਫੀਨਿਟਲੀ ਵਰਥ ਦ ਅਪਗ੍ਰੇਡ। ਪਰ ਫਿਰ ਉਹਦੇ ਵਿੱਚ ਗੱਲ ਇਹ ਆ ਜਾਂਦੀ ਆ ਕਿ ਕਿੰਨਾ ਕੁ ਜ਼ਿਆਦਾ। ਜੇਕਰ ਤੁਹਾਡਾ 13 ਵਧੀਆ ਚੱਲਦਾ ਪਿਆ, ਕੀਪ ਯੂਜ਼ਿੰਗ, ਤੁਸੀਂ ਲੈਫਟ ਆਊਟ ਬਿਲਕੁਲ ਵੀ ਫੀਲ ਨਹੀਂ ਕਰੋਗੇ। ਬਟ ਜੇ ਫਿਰ ਵੀ ਤੁਹਾਨੂੰ ਇਹ ਲੱਗਦਾ ਯਾਰ ਯੂ ਵਿਲ ਫੀਲ ਲੈਫਟ ਆਊਟ, ਯੂ ਵਿਲ ਰਿਗਰੈਟ ਲੇਟਰ, ਗੋ ਫॉर ਇਟ। ਬਾਕੀ ਆਜੋ ਫਿਰ ਕਲਰਸ ਦੇ ਵਿੱਚ ਡਿਫਰੈਂਸ ਆ ਗਿਆ, ਨਾਲ ਆਪਣੇ ਕੋਲੇ ਡਿਜ਼ਾਈਨ ਦੇ ਵਿੱਚ ਡਿਫਰੈਂਸ ਆ ਗਿਆ। ਫਿਰ ਉਸ ਤੋਂ ਬਾਅਦ ਡਿਸਪਲੇਸ ਦੇ ਵਿੱਚ, ਡਿਸਪਲੇ ਬੇਸਿਕਲੀ ਸੇਮ ਆ, ਆਲਵੇਜ਼ ਔਨ ਤੇ ਡਾਇਨਾਮਿਕ ਆਈਲੈਂਡ ਆਪਣੇ ਕੋਲੇ ਹੈ ਨਹੀਂ। ਸਟੇਨਲੈਸ ਸਟੀਲ ਫਰੇਮ ਆਪਣੇ ਕੋਲੇ ਹੈਗਾ, ਸਾਇਲੈਂਟ ਐਂਡ ਰਿੰਗ ਸਵਿਚ, I love it। ਤੁਹਾਨੂੰ ਪ੍ਰੋਸੈਸਰ ਦੇ ਵਿੱਚ A15 ਤੋਂ A19 ਮਿਲਦੀ ਪਈ ਆ, ਡੈਫੀਨਿਟਲੀ ਬਹੁਤ ਵੱਡਾ ਅਪਗ੍ਰੇਡ ਆ। ਬਟ ਤੁਹਾਨੂੰ ਅਸਲ ਦੇ ਵਿੱਚ ਉਹ ਚੀਜ਼ ਚਾਹੀਦੀ ਆ, ਡਿਫਰੈਂਸ ਮੈਟਰ ਕਰਦਾ ਕਿ ਨਹੀਂ, ਉਹ ਕੰਪਲੀਟਲੀ ਤੁਹਾਡੇ ਤੇ ਆ ਕਿ ਤੁਸੀਂ ਅਸਲ ਦੇ ਵਿੱਚ ਫੋਨ ਨੂੰ ਕਿਸ ਚੀਜ਼ ਵਾਸਤੇ ਯੂਜ਼ ਕਰਦੇ ਆ। ਨਾਰਮਲ ਚੀਜ਼ਾਂ ਵਾਸਤੇ ਯੂਜ਼ ਕਰ ਰਹੇ ਆ, ਤੁਹਾਨੂੰ ਚਿਪ ਦੇ ਨਾਲ ਕੋਈ ਵੀ ਡਿਫਰੈਂਸ ਫੀਲ ਨਹੀਂ ਹੋਊਗਾ। ਬੈਟਰੀ ਦੇ ਵਿੱਚ ਜ਼ਰੂਰ ਹੋਊਗਾ। ਕੈਮਰਾ ਦੇ ਵਿੱਚ ਬਹੁਤ ਜ਼ਿਆਦਾ ਅਪਗ੍ਰੇਡ ਹੋ ਰਿਹਾ, ਡੈਫੀਨਿਟਲੀ ਬਹੁਤ ਜ਼ਿਆਦਾ ਵੱਡਾ ਅਪਗ੍ਰੇਡ ਆਊਗਾ ਕੈਮਰਾਸ ਦੇ ਵਿੱਚ। ਇੰਨਾ ਖਾਸ ਡਿਫਰੈਂਸ ਨਹੀਂ ਹੈਗਾ, ਤੁਸੀਂ ਡੈਫੀਨਿਟਲੀ ਅਪਗ੍ਰੇਡ ਕਰ ਸਕਦੇ ਆ। ਬਟ ਜੇ ਤੁਸੀਂ 16 ਜਾਂ ਫਿਰ ਇਵਨ 15 ਤੋਂ ਤੁਸੀਂ ਅਪਗ੍ਰੇਡ ਕਰਨ ਦਾ ਸੋਚਦੇ ਆ, ਕੰਪਲੀਟ ਪੈਸਾ ਵੇਸਟ ਆ, ਵੈਸੇ ਹੀ ਅੱਗ ਲਾਉਣੀਆਂ ਲਾ ਸਕਦੇ ਆ। ਹੁਣ 14 ਦੇ ਵਿੱਚੋਂ 15 ਜਣਿਆਂ ਨੂੰ ਉਹ ਚੀਜ਼ ਦਾ ਹੋਊਗਾ ਕਿ ਹਾਂ ਭਈ ਉਹਨਾਂ ਨੂੰ ਕੈਮਰਾ ਜ਼ਰੂਰੀ ਆ, ਕਹਿਣਗੇ ਲੋਕੀ, ਬਟ ਵਰਤਦੇ ਹੈ ਨਹੀਂ ਕੋਈ, ਕਹਿਣਗੇ ਕੈਮਰਾ ਜ਼ਰੂਰੀ ਆ। ਫਿਰ ਕੈਮਰੇ ਵਾਸਤੇ ਡੈਫੀਨਿਟਲੀ ਬਹੁਤ ਜ਼ਿਆਦਾ ਅਪਗ੍ਰੇਡ, ਕੈਮਰਾ ਐਂਡ ਡਿਸਪਲੇ ਮੇਨ ਚੀਜ਼ ਆ, ਉਹਦੇ ਨਾਲ ਯੈਸ ਅਪਗ੍ਰੇਡ ਹੋ ਜਾਊਗਾ। ਬੈਟਰੀ ਦਾ ਬਹੁਤ ਜ਼ਿਆਦਾ ਵੱਡਾ ਪਾਰਟ ਆ, ਬੈਟਰੀ ਵੀ ਅਪਗ੍ਰੇਡ ਹੁੰਦੀ ਪਈ ਆ। ਬਾਕੀ ਪ੍ਰੋਸੈਸਰ ਵਗੈਰਾ ਜਾਂ ਉਹ ਚੀਜ਼ਾਂ ਦਾ ਰੀਅਲੀ ਡੋਨਟ ਮੈਟਰ। ਇੱਕ ਕੁਇਕ ਕੁਐਸਚਨ ਦੋਸਤਾਂ ਨੂੰ ਪੁੱਛਦਾ, ਤੁਸੀਂ ਆਪਦਾ ਫੋਨ ਵਰਤਦੇ ਕਾਹਦੇ ਵਾਸਤੇ ਆ? ਓਨੈਸਟਲੀ ਦੱਸਿਓ। ਜੇਕਰ ਤੁਸੀਂ ਇੰਸਟਾਗ੍ਰਾਮ, ਫੇਸਬੁੱਕ, YouTube, ਥੋੜੀਆਂ ਬਹੁਤੀਆਂ ਫੋਟੋ, ਜੇ ਇਹੀ ਚੀਜ਼ਾਂ ਕਰਦੇ ਨਾ, ਅਪਗ੍ਰੇਡ ਆਈ ਡੋਨਟ ਥਿੰਕ ਸੋ ਇਟਸ ਵਰਥ ਇਟ। ਜੇ ਕਰਨਾ 17 ਕਰ ਲਓ, ਪ੍ਰੋ ਤੇ ਐਕਸਟਰਾ ਪੈਸੇ ਲਾਉਣ ਦੀ ਖਰਚਣ ਦੀ ਲੋੜ ਨਹੀਂ। ਐਕਸਟਰਾ $400-500 ਮੈਨੂੰ ਨਹੀਂ ਲੱਗਦਾ ਵਰਥ ਇਟ ਹੈਗੇ ਆ। ਇਫ ਯੂ ਗੈਟ ਐਕਸਟਰਾ ਸ਼ੋਰ। ਜਿਹੜੀ ਐਪਲ ਦੀ ਜਿਹੜੀ ਸਕੀਮ ਹੈਗੀ ਆ ਆਈਫੋਨਸ ਦੀ, ਉਹਨਾਂ ਬਾਰੇ ਵੀ ਕਰਦੇ ਆ ਗੱਲ, ਪਰ ਹਜੇ 2 ਪ੍ਰੋਡਕਟਸ ਹੋਰ ਲਾਂਚ ਕੀਤੇ ਸੀ ਐਪਲ ਨੇ, ਨਿਊ ਐਪਲ ਵਾਚ ਤੇ ਨਾਲ 에ਅਰਪੋਡਸ, ਉਹਨਾਂ ਦੇ ਬਾਰੇ ਕਰਦੇ ਗੱਲ। 에ਅਰਪੋਡਸ ਆਮ ਰੀਅਲੀ ਐਕਸਾਈਟਡ ਅਬਾਊਟ। 에ਅਰਪੋਡਸ Pro 3 ਆ ਗਏ, ਰੀਅਲੀ ਐਕਸਾਈਟਡ ਕਿਉਂਕਿ ਇਹਨਾਂ ਨੇ ਕਿਹਾ ਤਾਂ ਕਿ ਵਰਲਡਸ ਬੈਸਟ ਇਨ ਈਅਰ ਐਕਟਿਵ ਨੋਇਜ਼ ਕੈਂਸਲੇਸ਼ਨ। ਇਹ ਚੀਜ਼ ਆਪਾਂ ਨੂੰ ਪਤਾ ਲੱਗੂਗੀ ਜਦੋਂ ਆਪਾਂ ਯੂਜ਼ ਕਰਾਂਗੇ, ਉਦੋਂ ਪਤਾ ਲੱਗੂਗੀ। ਬਾਕੀ ਗੱਲ ਆਉਂਦੀ ਆ ਹਾਈਲਾਈਟਸ ਕੀ ਹੈ ਇਹਦੇ ਮੇਨ। ਸਭ ਤੋਂ ਵੱਡਾ ਫੀਚਰ ਜਿਹੜਾ ਮੈਨੂੰ ਲੱਗਦਾ ਪਿਆ ਉਹ ਹੈਗਾ ਹਾਰਟ ਰੇਟ ਸੈਂਸਰ 에ਅਰਪੋਡਸ ਦੇ ਵਿੱਚ। ਕਮ ਔਨ ਮੈਨ, ਲੈਟਸ ਗੋ। ਬਸ ਤੁਸੀਂ ਕੰਨਾਂ ਦੇ ਵਿੱਚ ਹੈਡਫੋਨਸ ਵਗੈਰਾ ਲਾਏ ਪਏ ਆ ਤੇ ਤੁਸੀਂ ਜਿਮ ਵਗੈਰਾ ਲਾ ਰਹੇ ਹੋ, ਵਟਐਵਰ, ਰਨਿੰਗ ਕਰਦੇ ਪਏ ਹੋ, ਕੁਛ ਵੀ ਹੈ, ਤੁਹਾਡੀ ਹਾਰਟ ਰੇਟ ਮੋਨੀਟਰ ਹੁੰਦੀ ਪਈ ਆ ਬਿਨਾਂ ਐਪਲ ਵਾਚ ਤੋਂ। ਅੱਗੇ ਇਹ ਚੀਜ਼ ਪੋਸੀਬਲ ਨਹੀਂ ਸੀ, ਇਹ ਵਾਲੇ 에ਅਰਪੋਡਸ ਨਾਲ ਪੋਸੀਬਲ ਆ। ਆਈ ਥਿੰਕ ਇਟਸ ਅ ਵਿਨ। ਐਕਟਿਵ ਨੋਇਜ਼ ਕੈਂਸਲੇਸ਼ਨ ਇਹਨਾਂ ਨੇ ਕਿਹਾ ਇਸ ਤੇ ਨਹੀਂ ਜਾਣਾ ਕਿਉਂਕਿ ਇਹ ਪਹਿਲੀ ਜਨਰੇਸ਼ਨ ਵਾਲੇ 에ਅਰਪੋਡਸ Pro ਦੀ ਗੱਲ ਕਰਦੇ ਆ। 2x ਮੋਰ ਰੀਅਲੀ ਇੰਪ੍ਰੈਸਿਵ ਆ। ਹੋਰ ਜਿਹੜੀ ਇਹਨਾਂ ਨੇ ਚੀਜ਼ ਲਾਂਚ ਕੀਤੀ ਆ ਜੀ, ਲਾਈਵ ਟ੍ਰਾਂਸਲੇਸ਼ਨ, ਲਵ ਇਟ, ਐਬਸੋਲੂਟਲੀ ਲਵ ਇਟ। ਲਾਈਵ ਟ੍ਰਾਂਸਲੇਸ਼ਨ ਕਰੰਟਲੀ ਇਹਨਾਂ ਨੇ ਕਿਹਾ ਕਿ iOS 26 ਦੇ ਵਿੱਚ ਹੋਊਗੀ, ਇੰਗਲਿਸ਼, ਫ੍ਰੈਂਚ, ਜਰਮਨ, ਪੋਰਚੁਗੀਜ਼ ਤੇ ਸਪੈਨਿਸ਼। ਕਰੰਟਲੀ ਇਹ ਆ। ਮੋਸਟ ਪ੍ਰੋਬਬਲੀ ਇਨ ਫਿਊਚਰ ਹੋਰ ਲੈਂਗੁਏਜਸ ਵੀ ਸਪੋਰਟ ਹੋ ਜਾਣਗੀਆਂ, ਬਟ ਮੈਨੂੰ ਲੱਗਦਾ ਕਿ ਇਹ ਬਹੁਤ ਜ਼ਿਆਦਾ ਘੈਂਟ ਚੀਜ਼ ਆ ਜਦੋਂ ਤੁਸੀਂ ਟਰੈਵਲ ਵਗੈਰਾ ਕਰਨਾ ਤੇ ਤੁਹਾਡੇ ਕੰਨਾਂ ਦੇ ਵਿੱਚ 에ਅਰਪੋਡਸ Pro 3 ਲੱਗੇ ਹੋਏ ਆ, ਤੇ ਫਿਰ ਤੁਸੀਂ ਕਿਤੇ ਵੀ ਜਾਓ, ਤੁਸੀਂ ਅਗਲੇ ਦੀ ਗੱਲ ਟ੍ਰਾਂਸਲੇਟ ਲਾਈਵ ਹੋ ਰਿਹਾ, ਤੁਸੀਂ ਸਾਰਾ ਕੁਝ ਸਮਝ ਸਕਦੇ ਆ ਕਿ ਅਗਲਾ ਕੀ ਕਹਿ ਰਿਹਾ। ਆਈ ਥਿੰਕ ਇਟਸ ਆਸਮ। ਫਿਰ ਅਗਲਾ ਪ੍ਰੋਡਕਟ ਇਹਨਾਂ ਨੇ ਲਾਂਚ ਕੀਤਾ ਸੀਗਾ Apple Watch 11। ਲੈਟਸ ਸੀ ਉਹਦੇ ਵਿੱਚ ਕੀ ਆਇਆ ਨਵਾਂ।
ਗੈਸ ਵਾਟ ਟਾਈਮ ਸੇਵ ਕਰ ਦੇਣਾ, ਕੁਝ ਵੀ ਨਹੀਂ। ਸ਼ੂਗਰ ਕੋਟਿੰਗ ਕੀਤੀ ਹੈ ਬੇਸਿਕਲੀ ਸਾਰੀਆਂ ਚੀਜ਼ਾਂ ਦੀ। ਜੇਕਰ ਹੁਣ ਤੁਸੀਂ ਇਹਦੇ ਵਿੱਚ ਕਹੋਗੇ ਹਾਂ ਡੈਫੀਨਿਟਲੀ ਐਪਲ ਵਾਚ ਬਹੁਤ ਵਧੀਆ ਪ੍ਰੋਡਕਟ ਹੈਗਾ, ਬਟ ਇਸ ਸਾਲ 10 ਨਾਲੋਂ 11 ਦੇ ਵਿੱਚ ਕੋਈ ਖਾਸ ਡਿਫਰੈਂਸ ਨਹੀਂ ਹੈਗਾ। ਐਗਜ਼ੈਕਟ ਸੇਮ ਕਾਪੀ ਪੇਸਟ ਕੀਤਾ, ਦੈਟਸ ਇਟ, ਕੁਝ ਨਹੀਂ ਹੋਰ ਕੀਤਾ। ਕਲਰਸ ਦੇ ਵਿੱਚ ਥੋੜਾ ਬਹੁਤਾ ਡਿਫਰੈਂਸ ਲਿਆਂਦਾ, ਦੈਟਸ ਇਟ, ਨਥਿੰਗ ਐਲਸ। ਐਪਲ ਵਾਚ ਨੂੰ ਕਰੀਏ ਪਾਸੇ ਤੇ ਫਿਰ ਆਪਾਂ ਅਸਲ ਦੇ ਵਿੱਚ ਗੱਲ ਕਰ ਲਈਏ ਕਿ ਐਪਲ ਦੀ ਸਕੀਮ ਕਿਸ ਹਿਸਾਬ ਨਾਲ ਕੰਮ ਕਰਦੀ ਆ। ਹਰ ਵਾਰੀ ਜਦੋਂ ਉਹ ਨਵਾਂ ਫੋਨ ਲਾਂਚ ਕਰਦੇ ਆ ਉਦੋਂ ਆਪਣੇ ਦਿਮਾਗ ਦੇ ਵਿੱਚ ਇਹ ਗੱਲ ਹੁੰਦੀ ਆ, ਉਹਨਾਂ ਦਾ ਕੀਨੋਟ ਐਂਡ ਹੋਇਆ ਯਾਰ ਆਪਦੇ ਆਪ ਨੂੰ ਲੱਗਦਾ ਮੇਰਾ ਫੋਨ ਇੰਨਾ ਖਾਸ ਵਧੀਆ ਹੈ ਨਹੀਂ, ਬਟ ਅਸਲ ਦੇ ਵਿੱਚ ਫਿਰ ਸੱਚ ਕੀ ਆ? ਦੇਖੋ ਐਪਲ ਦਾ ਅਪਗ੍ਰੇਡ ਕਰਨ ਦਾ ਤਰੀਕਾ ਬਹੁਤ ਹੀ ਜ਼ਿਆਦਾ ਸਿੰਪਲ ਆ। ਉਹਨਾਂ ਨੇ ਨਿੱਕੀਆਂ ਚੀਜ਼ਾਂ ਕਰਨੀਆਂ, ਉਹਨਾਂ ਨੇ ਕਹਿ ਦੇਣਾ ਬੈਟਰੀ ਥੋੜੀ ਜਿਹੀ ਇੰਪਰੂਵ ਕਰਨਗੇ, ਬੈਸਟ ਬੈਟਰੀ ਐਵਰ। ਫਿਰ ਉਹਨਾਂ ਨੇ ਕਹਿ ਦੇਣਾ ਥੋੜਾ ਜਿਹਾ ਪ੍ਰੋਸੈਸਰ ਅਪਗ੍ਰੇਡ ਕੀਤਾ, ਉਹਨਾਂ ਨੇ ਥੋੜੀਆਂ ਟਵੀਕਸ ਵਗੈਰਾ ਕੀਤੇ, ਐਕਸਟਰਾ ਥੋੜਾ ਜਿਹਾ ਟੱਚ ਐਡ ਕੀਤਾ, ਬੈਸਟ ਪ੍ਰੋਸੈਸਰ ਐਵਰ। ਡਿਸਪਲੇ ਥੋੜੀ ਜਿਹੀ ਬ੍ਰਾਈਟ ਕੀਤੀ, ਬ੍ਰਾਈਟੈਸਟ ਡਿਸਪਲੇ ਐਵਰ। ਉਹਨਾਂ ਨੇ ਇਹ ਚੀਜ਼ਾਂ ਕਰਨੀਆਂ, ਉਹਦੇ ਨਾਲ ਫਿਰ ਆਪਦੇ ਆਪ ਨੂੰ ਲੱਗਦਾ ਯਾਰ ਮੇਰਾ ਫੋਨ ਤਾਂ ਪੁਰਾਣਾ ਹੋ ਗਿਆ, ਮੇਰੇ ਕੋਲੇ ਤਾਂ ਆ ਚੀਜ਼ ਹੈ ਹੀ ਨਹੀਂ। ਉਹ ਫੀਲ ਕਰਾਉਂਦੇ ਆ ਤੁਹਾਨੂੰ ਫੋਮੋ, ਤੁਹਾਨੂੰ ਫੀਅਰ ਆਫ ਬੀਇੰਗ ਲੈਫਟ ਆਊਟ, ਉਹ ਤੁਹਾਨੂੰ ਫੀਲ ਕਰਾਉਂਦੇ ਆ ਤੇ ਫਿਰ ਤੁਸੀਂ ਫੀਲ ਕਰਦੇ ਆ। ਐਪਲ ਦੀ ਸਕੀਮ ਹੀ ਇਸ ਤਰੀਕੇ ਨਾਲ ਕੰਮ ਕਰਦੀ ਹੈ ਕਿ ਜਦੋਂ ਉਹਨਾਂ ਨੇ ਨਵਾਂ ਫੋਨ ਕੋਈ ਕਰਨਾ, ਐਗਜ਼ਾਮਪਲ ਲੈ ਲਈਏ ਆਈਫੋਨ X ਦੀ। ਹੁਣ ਜਦੋਂ ਆਈਫੋਨ X ਆਇਆ ਸੀ ਉਦੋਂ ਉਹਨਾਂ ਨੇ ਆਪਦਾ ਕੰਪਲੀਟਲੀ ਨਿਊ ਡਿਜ਼ਾਈਨ ਕੀਤਾ ਸੀਗਾ, ਡੈਫੀਨਿਟਲੀ ਮਾਰਕੀਟ ਨੂੰ ਬਹੁਤ ਜ਼ਿਆਦਾ ਪਲੀਜ਼ ਕੀਤਾ। ਉਹਦੇ ਵਿੱਚ ਉਹਨਾਂ ਨੇ ਨਵੀਆਂ ਚੀਜ਼ਾਂ ਟਰਾਈ ਕੀਤੀਆਂ, ਸਟਾਰਟ ਸੀ। ਆਈਫੋਨ 11 ਦੇ ਵਿੱਚ ਉਹਨਾਂ ਨੇ ਉਸ ਚੀਜ਼ ਨੂੰ ਥੋੜਾ ਜਿਹਾ ਅਪਗ੍ਰੇਡ ਕੀਤਾ। ਆਈਫੋਨ 12 ਦੇ ਵਿੱਚ ਉਹਨਾਂ ਨੇ ਕੰਪਲੀਟਲੀ ਉਸ ਚੀਜ਼ ਨੂੰ ਪਰਫੈਕਟ ਕਰਤਾ। 13 ਦੇ ਵਿੱਚ ਥੋੜਾ ਜਿਹਾ ਡਿਜ਼ਾਈਨ ਵਗੈਰਾ ਚੇਂਜ, ਨੌਚ ਥੋੜੀ ਜਿਹੀ ਛੋਟੀ, ਕੈਮਰਾ ਅਪਗ੍ਰੇਡ, ਨਾਲ ਆਪਾਂ ਨੂੰ ਦੇਤੀ ਪ੍ਰੋਮੋਸ਼ਨ ਡਿਸਪਲੇ, ਕਹਤਾ ਕਿ ਬਈ ਬੈਸਟ ਡਿਸਪਲੇ ਐਵਰ। ਇਹ ਵਾਲੀਆਂ ਚੀਜ਼ਾਂ ਕਰਕੇ ਆਈਫੋਨ 13 ਦੇ ਨਾਲ ਨਵੀਂ ਲਾਈਨਅਪ ਸਟਾਰਟ ਹੋਈ। ਆਈਫੋਨ 14 ਦੇ ਵਿੱਚ ਗਏ, ਨੌਚ ਤੋਂ ਉਹਨਾਂ ਨੇ ਡਾਇਨਾਮਿਕ ਆਈਲੈਂਡ ਲੈ ਆਂਦਾ। ਉਹਦੇ ਵਿੱਚ ਕਹਿਤਾ ਬਈ ਇਹ ਤਾਂ ਰੈਵੋਲੂਸ਼ਨਰੀ ਹੈ, ਕੁਛ ਇੰਨਾ ਖਾਸ ਨਹੀਂ ਹੋਇਆ। ਟਾਈਪ ਸੀ ਯੈਸ। 15 ਦੇ ਵਿੱਚ ਇੰਨਾ ਖਾਸ ਨਹੀਂ, ਕੈਮਰਾ ਅਪਗ੍ਰੇਡਸ ਅ ਲਿਟਲ ਬਿਟ, ਇਦਾਂ ਹੇਅਰ ਐਂਡ देयर ਉਹ ਚੀਜ਼ ਕਰਤੀ। 15 ਐਂਡ 16 ਦੇ ਵਿੱਚ ਕੋਈ ਖਾਸ ਡਿਫਰੈਂਸ ਨਹੀਂ ਸੀ, ਤਾਂ 16 ਦੇ ਵਿੱਚ ਉਹਨਾਂ ਨੇ ਕੀ ਕੀਤਾ, ਕੈਮਰਾ ਬਟਨ ਲੈ ਆਂਦਾ। ਉਹਦੇ ਨਾਲ ਫੀਲ ਹੋ ਗਿਆ ਬਈ ਉਹਨਾਂ ਨੇ ਕੁਛ ਨਵਾਂ ਕੀਤਾ। ਕੈਮਰਾਸ ਸਲਾਈਟਲੀ ਅਪਗ੍ਰੇਡ, ਹੋਰ ਕੀ ਚੀਜ਼ ਕੀਤੀ, ਕੋਈ ਇੰਨਾ ਖਾਸ ਡਿਫਰੈਂਸ ਨਹੀਂ, ਬਟ ਤੁਹਾਨੂੰ ਉਹਨਾਂ ਨੇ ਫੀਲ ਕਰਾਤਾ ਕਿ ਬਈ ਯੂ ਆਰ ਮਿਸਿੰਗ ਆਊਟ ਔਨ ਇਟ। ਐਪਲ ਵਾਸਤੇ ਇਹ ਕੋਈ ਨਾਰਮਲ ਅਪਗ੍ਰੇਡ ਗੇਮ ਨਹੀਂ ਹੈਗੀ, ਉਹਨਾਂ ਵਾਸਤੇ ਰੈਵਨਿਊ ਗੇਮ ਆ। ਉਹਨਾਂ ਨੇ ਤੁਹਾਨੂੰ ਇਸ ਤਰੀਕੇ ਨਾਲ ਫੀਲ ਕਰਾਉਣਾ ਹੀ ਕਰਾਉਣਾ ਕਿ ਬਸ ਤੁਸੀਂ ਫੀਚਰ ਦੇਖੋ, ਤੁਹਾਨੂੰ ਹੋਊਗਾ ਯਾਰ ਓ ਸ਼ਿਟ ਇਹ ਤਾਂ ਬੈਸਟ ਫੀਚਰ ਐਵਰ। ਇਹ ਚੀਜ਼ ਕਰਦੇ ਕਰਾਉਂਦੇ ਉਹਨਾਂ ਨੇ ਤੁਹਾਨੂੰ ਟ੍ਰਿਕ ਕਰ ਦੇਣਾ, ਤੁਸੀਂ ਨਵਾਂ ਫੋਨ ਬਾਏ ਕਰ ਲਿਆ, ਉਹ ਹੋ ਗਿਆ ਆਪਦੇ ਪਲਾਨ ਦੇ ਵਿੱਚ ਸਕਸੈਸਫੁਲ। ਤੋ ਇਹ ਵਾਲੀ ਚੀਜ਼ ਹੁੰਦੀ ਆ। ਹੁਣ ਉਹਨਾਂ ਨੇ ਕੀ ਕਰਨਾ, ਸਲਾਈਟ ਅਪਗ੍ਰੇਡ ਲੈ ਕੇ ਆਉਣਾ ਸੀਗਾ। ਹੁਣ ਉਹਨਾਂ ਨੇ 14 15 16 ਪਰਫੈਕਟ ਕਰ ਲਿਆ 10 ਮਾਡਲਸ ਦੇ ਵਿੱਚ। ਯੂਜੂਅਲੀ 10 ਮਾਡਲ ਇਹਨਾਂ ਦੇ ਲੱਗਦੇ ਆ, 10 ਮਾਡਲ ਤੱਕ ਸਟਾਰਟਿੰਗ ਤੋਂ ਇਹਨਾਂ ਨੇ ਇਹ ਚੀਜ਼ ਕੀਤੀ ਆ। 6 ਲਾਂਚ ਕੀਤਾ ਸੀ, ਫਿਰ 6S ਅਗਲੇ ਸਾਲ ਲਾਂਚ ਕੀਤਾ, ਥੋੜਾ ਜਿਹਾ ਕੀਤਾ, ਫਿਰ ਥੋੜਾ ਜਿਹਾ ਸਲਾਈਟ ਅਪਗ੍ਰੇਡ ਕੀਤਾ 7 ਦੇ ਵਿੱਚ। 8 ਦੇ ਵਿੱਚ ਗਲਾਸ ਬਾਡੀ, 8 ਪਰਫੈਕਟ ਕਰਤਾ ਉਹਨਾਂ ਨੇ। ਫਿਰ ਉਸ ਤੋਂ ਬਾਅਦ ਸਿੱਧਾ 10 ਤੇ ਜੰਪ ਕੀਤਾ, ਸਟਾਰਟ ਕਰਦੇ ਆ ਨਵੀਂ ਚੀਜ਼ ਤੋਂ, ਪਰਫੈਕਟ ਕਰਦੇ ਆ 3-4 ਸਾਲ ਤੱਕ। ਫਿਰ ਉਸ ਤੋਂ ਬਾਅਦ ਅਗਲੇ ਸਾਲ ਨਵਾਂ ਡਿਜ਼ਾਈਨ ਕਿ ਲਓ ਜੀ ਚੱਕ ਲਓ, ਬਾਏ ਕਰੋ, ਕੰਮ ਡਨ। ਹੁਣ ਇਹਨਾਂ ਨੇ 17 ਦੇ ਵਿੱਚ ਸਲਾਈਟ ਡਿਜ਼ਾਈਨ ਵਗੈਰਾ ਚੇਂਜ ਕੀਤਾ, ਥੋੜੀਆਂ ਜਿਹੀਆਂ ਹੋਰ ਚੀਜ਼ਾਂ ਕੀਤੀਆਂ। ਕੈਮਰਾ ਡੈਫੀਨਿਟਲੀ ਬਹੁਤ ਜ਼ਿਆਦਾ ਵਧੀਆ ਕੀਤਾ ਪ੍ਰੋ ਦੇ ਵਿੱਚ। 18 ਦੇ ਵਿੱਚ ਸਲਾਈਟ ਅਪਗ੍ਰੇਡਸ ਆਉਣਗੇ। 19 ਦੇ ਵਿੱਚ ਇਹਨਾਂ ਨੇ ਪਰਫੈਕਟ ਕਰਨਾ ਅੰਟਿਲ ਐਂਡ ਅਨਲੈਸ ਇਹਨਾਂ ਨੇ ਕਹਿਤਾ ਕਿ ਹਾਂ ਭਈ ਜਿਵੇਂ ਅਸੀਂ OS ਦਾ ਸਿੱਧਾ ਜੰਪ ਕੀਤਾ ਸੀ 26 ਤੇ ਮੇ ਬੀ ਇਹ ਫੋਨ ਦੀ ਲਾਈਨਅਪ ਦਾ ਵੀ ਨੰਬਰ ਜੰਪ ਕਰ ਦੇਣ whatever the years going on, ਰਾਈਟ। ਇਸ ਤਰੀਕੇ ਨਾਲ ਐਪਲ ਦੀ ਸਕੀਮਿੰਗ ਕੰਮ ਕਰਦੀ ਹੈ। ਸੋ ਜੇ ਹਜੇ ਤੱਕ ਵੀ ਨਹੀਂ ਤੁਹਾਨੂੰ ਸਮਝ ਲੱਗੀ, ਮੈਨੂੰ ਨਹੀਂ ਲੱਗਦਾ ਕਿਸ ਹਿਸਾਬ ਨਾਲ ਸਮਝ ਆਊਗੀ ਫਿਰ ਤੁਹਾਨੂੰ। ਬਾਕੀ ਲੈਟ ਮੀ ਨੋ ਯੂਰ ਥਾਟਸ, ਤੁਸੀਂ ਕੀ ਸੋਚਦੇ ਆ ਇਸ ਚੀਜ਼ ਬਾਰੇ? ਅਪਗ੍ਰੇਡ ਕਰਨ ਦਾ ਮਨ ਹੈਗਾ ਕਿ ਨਹੀਂ? ਹੁਣ ਕਰੰਟਲੀ ਤੁਹਾਡੇ ਕੋਲੇ ਕਿਹੜਾ ਫੋਨ ਹੈਗਾ, ਮਾੜਾ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਅਪਗ੍ਰੇਡ ਕਰਨ ਦਾ ਸੋਚਦੇ ਆ, ਕਿਹੜਾ ਕਲਰ ਅਪਗ੍ਰੇਡ ਕਰੋਗੇ? ਮੈਨੂੰ ਜਿੱਥੋਂ ਤੱਕ ਲੱਗਦਾ ਕਿ ਆਈਫੋਨ 17 ਦਾ ਔਰੇਂਜ ਕਲਰ ਬਹੁਤ ਜ਼ਿਆਦਾ ਸੈਲ ਹੋਣ ਵਾਲਾ ਬਾਕੀ ਕਲਰਸ ਨਾਲੋਂ। ਰੀਜ਼ਨ ਪਤਾ ਕਿਉਂ? ਕਿਉਂਕਿ ਲੋਕੀ ਬਾਏ ਕਰਦੇ ਆ ਜ਼ਿਆਦਾਤਰ ਦਿਖਾਉਣ ਵਾਸਤੇ, ਨਾ ਕਿ ਆਪਦੀ ਪਸੰਦ ਵਾਸਤੇ। ਤੋ ਫਿਰ ਹੁਣ ਲੜਾਈ ਨਾ ਕਰਿਓ, ਆਪਾਂ ਕਮੈਂਟਾਂ 'ਚ ਗੱਲਾਂ ਕਰਦੇ ਆ, ਠੀਕ ਆ? ਚੰਗਾ, ਸਤਿ ਸ਼੍ਰੀ ਅਕਾਲ, ਰੱਬ ਰਾਖਾ। ਅਪਗ੍ਰੇਡ ਕਰਨ ਦੀ ਲੋੜ ਨਹੀਂ ਹੈਗੀ ਵੈਸੇ, ਤੁਹਾਨੂੰ ਪਤਾ ਮੈਨੂੰ। ਓਕੇ, ਬਾਏ।